ਆਈਏ ਜੀ ਦੇਖ ਲੋ ਦੁਪਹਿਰੇ ਆਈਏ ਜੀ ਹੁਣ ਆਈਏ ਜੀ ਉਹ ਕੜੇ ਪੁੱਛੋ ਇਹਨੂੰ ਕੀ ਨਾਮ ਹੈ ਤੇਰਾ ਹਰਸਿਮਰਤ ਕਾਰ ਪਰ ਉਹ ਵੀ ਦੱਸ ਦੇ ਇਹਨੂੰ ਕਾਟੋ ਕਹਿੰਦੇ ਨੇ ਜੀ ਕਾਟੋ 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 ਕਿਉਂ ਕਹਿੰਦੇ ਨੇ ਤੈਨੂੰ ਕਾਟੋ ਕਿਉਂ ਨਾ ਕਹਿੰਦੇ ਜੀ ਲੜਦੀ ਰਹਿੰਦੀ ਸਾਰਾ ਦਿਨ ਕਾਟੋ ਵਾਂਗੂ ਜੀ ਗੱਲ ਹੈ ਤੂੰ ਲੜਦਾ ਹੁੰਦਾ ਲੜੀ ਨਹੀਂ ਹੈਗੀ ਉਹਨਾਂ ਨੇ ਤੂੰ ਲੜੀ ਸੀ ਤੂੰ ਉਹਨਾਂ ਦੀ ਪਿੰਕੀ ਨਾਲ ਲੜੀ ਨਹੀਂ ਪਰਸੋਂ ਲੜ ਰਹੇ ਨੇ ਮੈਂ ਕੰਨ ਤੇ ਮੰਗਦਾ ਮੈਂ ਇੱਟਾਂ ਦੇ ਮੂਹਰੇ ਬੋਲਦੀ ਹੈ ਜੀ ਓਏ ਗੱਲ ਸੁਣ ਲੈ ਕੁੜੀਏ ਤੂੰ ਮੇਰੇ ਬਾਰੇ ਨਹੀਂ ਜਾਣਦੀ ਮੈਂ ਨਾ ਕੁੜੀ ਮੈਨੂੰ ਐਂ ਦੱਸ ਵੱਡੀ ਹੋ ਕੇ ਕੀ ਬਣੀ ਦੱਸ ਦੱਸ ਦੱਸਦੀ ਆ ਮੈਂ ਜੀ ਵੱਡੀ ਹੋ ਕੇ ਨਾ ਜੀ ਸੱਸ ਬਣੂਗੀ ਓਏ ਕੁੜੀਏ ਸੱਸ ਬਣਨ ਤੋਂ ਪਹਿਲਾਂ ਪੁੱਤ ਬਹੂ ਬਣਨਾ ਬਹੁਤ ਜ਼ਰੂਰੀ ਹੁੰਦਾ ਲੈ ਬਸ ਜੀ ਤੁਹਾਨੂੰ ਪਤਾ ਨਹੀਂ ਜੀ ਤੂੰ ਤਾਂ ਪਤਾ ਹੈ ਨਹੀਂ ਪਤਾ ਜੀ ਮਾੜੀ ਤੈਨੂੰ ਪਤਾ ਹੀ ਨਹੀਂ ਮੈਨੂੰ ਕੀ ਨੀ ਪਤਾ ਕਿਉਂਕਿ ਗੱਲ ਸੁਣੋ ਅਸੀਂ ਕੱਲ ਕਿਉਂ ਨੀ ਆਈ ਕੱਲ ਜੀ ਕੱਲ ਮੈਂ ਕਿਉਂ ਨੀ ਆਈ ਹਾਂ ਕੱਲ ਨਾ ਮਾਸਟਰ ਜੀ ਮੈਂ ਘਰੋਂ ਤੋਂ ਤੁਰ ਪਈ ਸੀ ਪਰ ਨਾ ਜੀ ਮੇਰੇ ਹੱਥ ਚ ਨਾ ਰਾਹ ਦੇ ਵਿੱਚ 5 ਰੁਪਏ ਦਾ ਠੋਲੂ ਸੀ ਉਹ ਫਿਰ ਕਿਤੇ ਨਾ ਜੀ ਰਾਹ ਚ ਡਿੱਗ ਪਿਆ ਮੈਂ ਬੜਾ ਹੀ ਲੱਭਿਆ ਸਾਰੇ ਪਾਸੇ ਦੇਖਿਆ ਰੂੜੀਆਂ ਤੇ ਵੀ ਪਰੋਲੇ ਸਾਰੀ ਜਗ੍ਹਾ ਕਿਤੇ ਮਿਲਿਆ ਹੀ ਨਹੀਂ ਜੀ ਫਿਰ ਨਾ ਜੀ ਮੇਰਾ ਮੂਡ ਖਰਾਬ ਹੋ ਗਿਆ ਫਿਰ ਮੈਂ ਘਰ ਨੂੰ ਵਾਪਸ ਮੁੜ ਗਈ ਰੋਣ ਵਾਲੇ ਡਰਾਮੇ ਨਾ ਕਰ ਮੇਰੇ ਮੂਹਰੇ ਮੈਂ ਤੈਨੂੰ ਕੀ ਦੱਸਾਂ ਮੈਂ ਤੁਸੀਂ ਮੈਨੂੰ ਕਿਉਂ ਪੁੱਛਦੇ ਹੋ ਜੀ ਉਹ ਵੀ ਨਹੀਂ ਸੀ ਆਇਆ ਕੱਲ ਅੱਛਾ ਤੂੰ ਵੀ ਨਹੀਂ ਆਇਆ ਸੀ ਹੈ ਅੰਨਾ ਹਟ 11 ਤੂੰ ਕਿਉਂ ਨਹੀਂ ਆਇਆ ਮਾਸਟਰ ਜੀ ਕੱਲ ਇਹਦਾ 5 ਰੁਪਏ ਦਾ ਠੋਲੂ ਗੁੰਮ ਹੋ ਗਿਆ ਸੀ ਮੈਂ ਤਾਂ ਨਹੀਂ ਆਇਆ ਜੀ 5 ਰੁਪਏ ਦਾ ਠੋਲੂ ਇਹਦਾ ਗੁੰਮ ਹੋਇਆ ਤੂੰ ਕਿਉਂ ਨਹੀਂ ਆਇਆ ਦੱਸ ਮੈਨੂੰ ਮਾਸਟਰ ਜੀ ਜਦ ਇਹਦਾ 5 ਰੁਪਏ ਦਾ ਠੋਲੂ ਗਿਰੇ ਨਾ ਜੀ ਮੈਂ ਦੇਖ ਲਿਆ ਮਾਸਟਰ ਜੀ ਮੈਂ ਰੱਖ ਲਿਆ ਉੱਤੇ ਪੈਰ ਫਿਰ ਮਾਸਟਰ ਜੀ ਮੈਂ ਚੱਕ ਉਹਦੀ ਸਕਦਾ ਸੀ ਨਾ ਜਦ ਇਹ ਜਾਂਦੀ ਇਹ ਗਈ ਨਹੀਂ ਮੈਂ ਚੱਕਿਆ ਨਹੀਂ ਮਾਸਟਰ ਜੀ ਮੈਨੂੰ ਕਿਉਂ ਪੁੱਛੀ ਜਾਂਦੇ ਜੀ ਆ ਵੀ ਤਾਂ ਨਹੀਂ ਆਇਆ ਗੱਲ ਅੱਛਾ ਬੱਕੀ ਓਏ ਤੂੰ ਕਿਉਂ ਨਹੀਂ ਆਇਆ ਓਏ ਮਾਸਟਰ ਜੀ ਮੈਂ ਗੱਲ ਆਇਆ ਹੀ ਹੈ ਤੂੰ ਮੈਨੂੰ ਐਂ ਦੱਸ ਵੀ ਤੂੰ ਮੈਨੂੰ ਕੁਐਸਚਨ ਕਰ ਰਿਹਾ ਜਾਂ ਪੁੱਛ ਰਿਹਾ ਕਿ ਦੱਸ ਰਿਹਾ ਮੈਂ ਤਾਂ ਹਜੇ ਪੁੱਛ ਹੀ ਰਿਹਾ ਜੀ ਕੱਲ ਮੈਂ ਆਇਆ ਨਹੀਂ ਮੈਂ ਘਰੋਂ ਤਾਂ ਚੱਲ ਪਿਆ ਸੀ ਮੈਂ ਕਿੱਧਰ ਲੰਘ ਗਿਆ ਕੱਲ ਮੈਂ ਦੱਸਾਂ ਜਾ ਆ ਜੂ ਆ ਗਈ ਆ ਗਈ ਕੱਲ ਫਿਰ ਇਹਦਾ 5 ਰੁਪਏ ਦਾ ਠੋਲੂ ਗੁੰਮ ਹੋ ਗਿਆ ਤੇ ਅਜੀ ਤਾਂ ਮੈਂ ਵੀ ਨਹੀਂ ਆਇਆ ਓਏ ਗੱਲ ਸੁਣ ਲਓ ਪਹਿਲਾ ਦਿਨ ਹੈ 5 ਰੁਪਏ ਦਾ ਠੋਲੂ ਉਹਦਾ ਗੁੰਮ ਹੋਇਆ ਇਹਨੇ ਉੱਤੇ ਪੈਰ ਰੱਖ ਲਿਆ ਓ ਤੂੰ ਕਿੱਧਰ ਲੱਗਾ ਇਹਨੂੰ ਕੌਮੀ ਮੁੱਦੇ ਹੀ ਬਣਾ ਲਿਆ 5 ਰੁਪਏ ਨੂੰ ਮਾਟ ਜੀ ਇਹਦਾ ਗੁੰਮ ਹੋ ਗਿਆ ਉਹਨੂੰ ਉੱਤੇ ਪੈਰ ਧਰ ਲਿਆ ਮੈਨੂੰ ਪਤਾ ਲੱਗ ਗਿਆ ਵੀ ਇਹਨੇ ਉੱਤੇ ਪੈਰ ਧਰ ਲਿਆ ਮੈਂ ਇਹਦੇ ਕੋਲੇ ਜਾ ਕੇ ਹੌਲੀ ਜਿਹੇ ਕਹਤਾ ਮੈਂ ਕਿਹਾ ਵੀ ਜਾਂ ਤਾਂ ਮੇਰੇ ਨਾਲ ਅੱਧੋ ਅੱਧ ਕਰ ਲਾ ਨਹੀਂ ਤਾਂ ਮੈਂ ਇਹਨੂੰ ਦੱਸੂਗਾ ਵੀ ਤੇਰੇ ਪੈਰ ਥੱਲੇ ਇਹ ਨਹੀਂ ਮੰਨ ਗਿਆ ਕਹਿੰਦਾ 2.5 ਤੇਰੇ 2.5 ਮੇਰੇ ਤੇਰਾ ਨਾਮ ਪਰ ਸਾਡਾ ਬੋਲਦਾ ਕੰਨ ਦਾ ਬੱਚਾ ਨੀ ਫੇਰੇ ਵੈਰੀ ਟੋਲਦਾ